ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਾਰੇ ਜਿਹੜੇ ਸਾਡੇ ਪੇਜ ਤੇ ਜੁੜੇ ਹੋਏ ਵੀਰ ਭੈਣਾਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਵੀ ਆਪ ਜੋੜ ਕੇ ਪਲੀਜ਼ ਸਾਡੇ ਕੋਲ ਜਿਹੜੇ ਫਿਜ਼ੀਕਲ ਸੇਵਲ ਤੇ ਕੁਝ ਮੈਂਟਲੀ ਸੇਵਲ ਬੰਦੇ ਰਹਿੰਦੇ ਆ। ਕੀ ਰਹਿਣਾ ਜੀ? ਪਾਣੀ ਲਿਆ ਕੇ ਤੇ ਇਹ ਰਹਿੰਦੇ ਸਾਡੇ ਕੋਲ, ਇਹਨਾਂ ਦੀ ਅਸੀਂ ਸੇਵਾ ਕਰਦੇ ਹਾਂ ਸਾਰਿਆਂ ਦੀ। ਇਹਨਾਂ ਦੀ ਪੱਟੀਆਂ ਦਾ ਹੁਣ ਕਰਕੇ ਗਏ ਆ ਡਾਕਟਰ ਸਾਹਿਬ ਆਏ ਹੋਏ ਸੀਗੇ, ਡੇਢ ਚਾਰ ਬੰਦੇ ਸਾਡੇ ਕੋਲ ਜ਼ਖਮੀ ਹਾਲਤ ਚ ਆ, ਜਿਹਨਾਂ ਦੇ ਇੱਕੋ ਵੀਰ ਦੇ ਕੀੜੇ ਪਏ ਹੋਏ ਬਹੁਤ ਜ਼ਿਆਦਾ ਲੱਤ ਦੇ ਵਿੱਚ, ਤੇ ਇਹ ਬੋਲ ਵੀ ਨਹੀਂ ਸਕਦਾ ਵਿਚਾਰਾ, ਤੇ ਇਹ ਗੁੰਗਾ ਵਾ, ਤੇ ਇਹਨੂੰ ਅਸੀਂ ਕਾਫੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਇਹਦਾ ਨਾਮ ਵੀ ਨਹੀਂ ਪਤਾ ਲੱਗਿਆ ਹੁਣ ਤੱਕ। ਇਹਦੇ ਫੁਰਕਾਂ ਤੇ ਆ ਕੇ ਬੈਠੇ ਤੇ ਇਹਦੇ ਪੈਰ ਦੇ ਉੱਤੇ ਬਹੁਤ ਵੱਡੀ ਸੱਟ ਲੱਗੀ ਹੋਈ ਆ ਜੀ, ਤੇ ਇਹਦੇ ਵਿੱਚ ਪੈਰ ਡਾਕਟਰ ਸਾਹਿਬ ਨੇ ਦੱਸਿਆ ਵੀ ਪੈਰ ਕੱਟਣਾ ਪੈਣਾ ਇਹਨਾਂ ਦਾ, ਪਰ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਲੱਗੇ ਹੋਏ ਹਾਂ ਵੀ ਇਹਨਾਂ ਦਾ ਪੈਰ ਕੱਟਣ ਤੋਂ ਬਚ ਜਾਵੇ, ਵੀ ਇੱਦਾਂ ਹੀ ਠੀਕ ਹੋ ਜਾਵੇ, ਇਹਨਾਂ ਦਾ ਇਲਾਜ ਕਰਦੇ ਹਾਂ, ਸਫਾਈ ਕਰਦੇ ਹਾਂ ਜ਼ਖਮਾਂ ਦੀ। ਤੇ ਇਹਨਾਂ ਬਾਰੇ ਵੀ ਤੁਹਾਨੂੰ ਪਤਾ ਹੀ, ਇਹਨਾਂ ਨੇ ਸਾਡੀਆਂ ਪੁਰਾਣੀਆਂ ਪੋਸਟਾਂ ਦੇਖੀਆਂ, ਇਹਨਾਂ ਦੇ ਸੱਟ ਲੱਗੀ ਹੋਈ ਆ ਪੈਰ ਤੇ, ਹੁਣ ਠੀਕ ਆ। ਇਹ ਵੀਰ ਸਾਡੇ ਕੋਲ ਜਿਹੜਾ ਇਹ ਸਾਊਥ ਇੰਡੀਅਨ ਆ ਬੰਦਾ, ਤਾਮਿਲ ਬੋਲਦਾ, ਇਹਦੀ ਲੈਂਗੁਏਜ ਸਾਨੂੰ ਸਮਝ ਨਹੀਂ ਆ ਰਹੀ, ਇਹਨਾਂ ਨੂੰ ਵੀ ਵਾਸਤੇ ਵੀ ਹੈਲਪ ਦੀ ਲੋੜ ਆ ਸਾਨੂੰ, ਜੇ ਕੋਈ ਵੀਰ ਉੱਥੇ ਨਿਕਲੇ ਤਾਮਿਲ ਦੇ ਕਿਸੇ ਐਨਜੀਓ ਨੂੰ ਜਾਣਦਾ ਜਾਂ ਸਾਡੀ ਹੈਲਪ ਕਰਨ। ਇਹ ਨੀਰੇ ਜਿਹਾ ਬੱਚਾ ਛੋਟਾ ਜਿਹਾ, ਤੇ ਇਹ ਸਾਡੇ ਕੋਲ ਬਾਹਰ ਦੀ ਸੰਸਥਾ ਦੇ ਕੋਈ ਛੱਡ ਗਿਆ ਸੀ ਇਹਨੂੰ, ਤੇ ਬੜੀ ਮਾੜੀ ਹਾਲਤ ਹੈ, ਸਾਰੀ ਦਿਨ ਰੋਈ ਜਾਂਦਾ ਰਹਿੰਦਾ, ਮੈਂ ਘਰੇ ਜਾਣਾ ਘਰੇ ਜਾਣਾ, ਪਰ ਇਹਨੂੰ ਘਰ ਪਤਾ ਨਹੀਂ, ਦੂਰ ਦੂਰ ਕਹੀ ਜਾਂਦਾ, ਇਹਨਾਂ ਨੂੰ ਪੁੱਛਦੇ ਆ ਘਰ ਕਿੱਥੇ ਤੁਹਾਡਾ। ਇਹ ਬਜ਼ੁਰਗ ਬਾਰੇ ਤਾਂ ਤੁਸੀਂ ਜਾਣਦੇ ਹੋ, ਸਾਡੀ ਸਭ ਤੋਂ ਲੇਟੈਸਟ ਪੋਸਟ ਪਾਈ ਸੀ ਜਿਹੜੀ, ਇਹਨਾਂ ਦਾ ਨਾਮ ਅਸ਼ੋਕ ਕੁਮਾਰ ਜੀ, ਤੇ ਇਹਨਾਂ ਦੇ ਪੈਰ ਤੇ ਬਹੁਤ ਸੱਟ ਲੱਗੀ ਹੋਈ ਸੀ, ਬੜੀ ਮਾੜੀ ਹਾਲਤ ਦੇ ਵਿੱਚ ਲੁਧਿਆਣੇ ਦੇ ਇਹ ਮਾਤਾ ਰਾਣੀ ਚੌਂਕ ਦੇ ਵਿੱਚ ਪਏ ਸੀਗੇ, ਬਹੁਤ ਹੀ ਮਾੜੀ ਹਾਲਤ ਚ ਇਹਨਾਂ ਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ, ਉਹਦੇ ਕਰਕੇ ਅਸੀਂ ਕੇਸ ਵੀ ਕਤਲ ਕਰਦੇ ਹਾਂ, ਸਾਨੂੰ ਕਈ ਸਿੱਖ ਵੀਰ ਬੇਨਤੀ ਵੀ ਕਰਦੇ ਆ ਵੀ ਬਾਲ ਨਾ ਕਤਲ ਕਰਿਆ ਕਰੋ, ਪਰ ਅਸੀਂ ਮਜ਼ਬੂਰੀ ਵਾਸਤੇ ਕਰਦੇ ਹਾਂ ਕਿਉਂਕਿ ਸਾਰੇ ਬੰਦਿਆਂ ਨੂੰ ਪ੍ਰੋਬਲਮ ਆਉਂਦੀ ਆ, ਕਿਹਨਾਂ ਦੀ ਮੈਂਟਲੀ ਕੰਡੀਸ਼ਨ ਜਿਹਨਾਂ ਦੀ ਠੀਕ ਨਹੀਂ ਹੁੰਦੀ ਜਾਂ ਜਿਹਨਾਂ ਦੇ ਸਿਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਅਸੀਂ ਉਹਨਾਂ ਦੀ ਕੇਸ ਕਤਲ ਕਰਦੇ ਹਾਂ। ਅੱਗੇ ਤੋਂ ਅਸੀਂ ਇੱਥੇ ਇਹਨਾਂ ਨੂੰ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਦੇ ਕੇਸ ਰੱਖੇ ਜਾਣ। ਕੇਸਰ ਸਿੰਘ ਜੀ ਨੂੰ ਸਾਡੇ ਨੂੰ ਸਾਰੇ ਜਾਣਦੇ ਆ ਜੀ, ਪੁਰਾਣਾ ਸਾਡਾ ਜਾਣੀ ਕਿ ਕਹਿ ਸਕਦੇ ਹਾਂ ਇਹ ਮੁੱਢਲਾ ਮੈਂਬਰ ਤਾਂ ਸਾਡਾ ਜੀ, ਇਹ ਵੀ ਇਹਦੇ ਕਰਕੇ ਸੰਸਥਾ ਚੱਲ ਰਹੀ ਹੈ, ਇੱਕ ਬਹੁਤ ਸਾਰਿਆਂ ਨੂੰ ਖੁਸ਼ ਰੱਖਣ ਵਾਲਾ ਬੰਦਾ, ਬੜਾ ਰੌਣਕੀ ਭਰਾ ਵਾ ਸਾਡਾ, ਇਹਦੇ ਪੈਰ 'ਤੇ ਸੱਟ ਲੱਗੀ ਹੋਈ ਜਮ੍ਹਾਂ ਠੀਕ ਹੋ ਗਈ ਆ। ਇਹ ਵੀਰ ਆ ਜੀ ਸਾਡੇ ਕੋਲ, ਅੰਸ਼ੁਲ ਦਾਸ ਦਾ ਨਾਮ ਆਪਦਾ, ਕਈ ਵਾਰੀ ਮਿੰਟੂ ਵੀ ਦੱਸਦਾ ਨਾਮ, ਕਈ ਨਾਮ ਦੱਸਦਾ ਯਾਰ ਦੇ, ਪਰ ਪਤਾ ਨਹੀਂ ਲੱਗਿਆ ਸਾਨੂੰ, ਨਾ ਹੀ ਕਿਸੇ ਵੀਰ ਨੇ ਅੱਜ ਤੱਕ ਇਹਦੇ ਬਾਰੇ ਕਿਸੇ ਸਾਨੂੰ ਕੋਈ ਮੈਸੇਜ ਕੀਤਾ, ਨਾ ਕੋਈ ਫੋਨ ਆਇਆ ਵੀ ਇਹ ਸਾਨੂੰ ਅਸੀਂ ਪਛਾਣਦੇ ਹਾਂ। ਪੰਜਾਬ ਦਾ ਹੀ ਬੰਦਾ ਵੀਰ ਜੀ, ਇਹ ਲੁਧਿਆਣੇ ਦਾ ਅੰਮ੍ਰਿਤਸਰ ਏਰੀਏ ਦਾ ਕਾਫੀ ਏਰੀਆ ਦੇ ਨਾਮ ਲੈਂਦਾ, ਇਹ ਮੈਂਟਲੀ ਠੀਕ ਨਹੀਂ, ਇਹਦੀ ਬਾਂਹ ਵੀ ਘੱਟ ਕੰਮ ਕਰਦੀ ਹੈ ਜੀ, ਤੇ ਜੇ ਕੋਈ ਵੀਰ ਇਹਨੂੰ ਪਛਾਣਦਾ ਹੋਵੇ। ਇਹ ਸਾਡੇ ਹੈਗੇ ਆ ਜੀ ਅਰੁਣ ਕੁਮਾਰ ਸ਼ੁਕਲਾ ਜੀ, ਇਹਨਾਂ ਨੂੰ ਵੀ ਸਾਰੇ ਜਾਣਦੇ ਹੀ ਆ ਜੀ, ਜਿਵੇਂ ਕਿ ਪੁਰਾਣੇ ਬੰਦੇ ਜਾਂ ਹੋਰ, ਇਹਨਾਂ ਦਾ ਬਹੁਤ ਮਾੜਾ ਹਾਲ ਆ ਜੀ, ਤੇ ਲੱਤ ਲੀਆਂ ਤੋਂ ਬਾਂਹ ਲੀਆਂ, ਪਰ ਇਹਨਾਂ ਦਾ ਇਲਾਜ ਚੱਲ ਰਿਹਾ। ਇਹਨਾਂ ਦਾ ਭਰਾ ਜਿਹੜਾ ਕਿ ਸਰਕਾਰੀ ਜੋਬ ਕਰਦਾ ਜੀ, ਰਿੰਕੂ ਸ਼ੁਕਲਾ ਲੁਧਿਆਣੇ ਦੁੱਧਰੀ ਰਹਿੰਦਾ ਜੀ, ਉਹ ਆਇਆ ਸੀਗਾ ਕੱਲ, ਮੈਂ ਹੈ ਨਹੀਂ ਸੀ ਗਿਆਰਾਂ ਹਜ਼ਾਰ ਮੇਰੀ ਜਾ ਕੇ ਇਹਨੂੰ 40 ਰੁਪਈਏ ਦੇ ਕੇ ਗਿਆ, ਤੇ ਬਸ ਇਹਨੂੰ ਮਿਲ ਕੇ ਮੁੜ ਗਿਆ ਜੀ, ਇਹਨੂੰ ਲੈ ਕੇ ਨਹੀਂ ਗਿਆ। ਤੇ ਅਸੀਂ ਉਹਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਰਾਵਾ, ਖੂਨ ਤਾਂ ਖੂਨ ਹੀ ਹੁੰਦਾ, ਵੀ ਇਹਨਾਂ ਨੂੰ ਸੰਭਵ ਆਪਦੇ ਬਲੱਡ ਨੂੰ ਜ਼ਰੂਰ ਧਿਆਨ ਦਿਓ ਇਹਨਾਂ ਦਾ। ਇਹ ਬਜ਼ੁਰਗ ਨੂੰ ਵੀ ਸਾਰੇ ਤਕਰੀਬਨ ਜਾਣਦੇ ਆ। ਬਾਬਾ ਜੀ, ਬਾਬਾ ਜੀ ਇੱਧਰ ਦੇਖੋ, ਬਾਬਾ ਜੀ, ਇਹ ਬਜ਼ੁਰਗ ਨੂੰ ਸਾਰੇ ਜਾਣਦੇ ਆ ਜੀ, ਬਸ ਬਸ ਵੰਡ ਕੋਈ ਨਾ। ਤੇ ਇਹ ਬਾਬਾ ਜੀ ਸਾਡੇ ਕੋਲ ਰਹਿ ਰਹੇ ਆ ਜੀ, ਇਹਨਾਂ ਨੂੰ ਅਸੀਂ ਬੜੀ ਮਾੜੀ ਹਾਲਤ 'ਤੇ ਲੈ ਗਿਆ ਸੀ, ਇਹਨਾਂ ਨੇ ਆਪਦੇ ਆਪ ਨੂੰ ਰੱਸੀਆਂ ਨਾਲ ਜਕੜਿਆ ਹੋਇਆ ਸੀ, ਇਹਨਾਂ ਦੀ ਲੱਤ 'ਤੇ ਬਾਂਹ ਨਹੀਂ ਚੱਲਦੀ, ਇਹ ਥੱਲੇ ਰੁੜ ਕੇ ਇੱਦਾਂ ਜ਼ਮੀਨ ਦੇ ਉੱਪਰ ਚੱਲਦੇ ਸੀਗੇ, ਬੜੀ ਮਾੜੀ ਹਾਲਤ ਸੀ, ਪਰ ਹੁਣ ਗੁਰੂ ਮਹਾਰਾਜ ਨੇ ਕਾਫੀ ਕਿਰਪਾ ਕਰੀ ਆ। ਅਤੇ ਇੱਦਾਂ ਹੀ ਆ ਸਾਡੇ ਕੋਲ ਬਾਬਾ ਜੀ ਆ ਜੀ, ਮੱਝੂਪੁਰਾ ਪਿੰਡ ਦੱਸਦੇ ਆ ਜੀ ਇਹ ਆਪਣਾ, ਅਤੇ ਬਾਬਾ ਬੱਬੂ ਸਿੰਘ ਜੀ ਆ ਜੀ ਇਹ ਸਰਦਾਰ ਜੀ, ਇਹਨਾਂ ਦੇ ਫਾਦਰ ਦਾ ਨਾਮ ਤੇਜਾ ਸਿੰਘ ਦੱਸਦੇ ਆ ਜੀ ਇਹ, ਅਤੇ ਇਹਨਾਂ ਦੇ ਪਰਿਵਾਰ ਬਾਰੇ ਵੀ ਸਾਨੂੰ ਕੁਛ ਪਤਾ ਲੱਗਿਆ ਹੁਣ, ਵੈਸੇ ਫਿਰ ਅਸੀਂ ਉਹਦੇ ਬਾਰੇ ਪੜਤਾਲ ਕਰ ਰਹੇ ਹਾਂ ਵੀ ਫਤਿਹਗੜ੍ਹ ਚੂੜੀਆਂ ਦੇ ਕੋਲ ਪਿੰਡ ਆ ਜੀ ਮੱਝੂਪੁਰਾ, ਇੱਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ, ਉੱਥੋਂ ਸਾਨੂੰ ਗੱਲ ਹੋਈ ਸੀ ਸਾਡੀ ਸਰਪੰਚ ਸਾਹਿਬ ਨਾਲ ਵੀ, ਪਰ ਇਹਨਾਂ ਦੇ ਪਰਿਵਾਰ ਦੇ ਵਿੱਚ ਉਹ ਕਹਿੰਦੇ ਕੋਈ ਨਹੀਂ ਹੈਗਾ, ਇਹਨਾਂ ਦਾ ਘਰ ਆ ਜਿਹੜਾ ਉਹ ਬਿਲਕੁਲ ਟੁੱਟ ਚੁੱਕਾ, ਖਤਮ ਹੋ ਚੁੱਕਿਆ ਵਾ ਜੀ, ਅਤੇ ਇਹਨਾਂ ਦੇ ਪਰਿਵਾਰ ਦਾ ਕੋਈ ਵੀ ਜੀਤ ਆਇਆ ਚਾਚਾ ਤੱਕ ਵੀ ਹੈ ਨਹੀਂ ਕੋਈ ਵੀ, ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ, ਅਸੀਂ ਹੁਣ ਪਿੰਡ ਜਾਣਾ ਇੱਕ ਦੋ ਦਿਨਾਂ ਤੱਕ, ਗੁਰੂ ਮਹਾਰਾਜ ਕਿਰਪਾ ਕਰਨ ਕੋਈ ਸ਼ਹਿਰ ਇਹਨਾਂ ਦਾ ਰਿਸ਼ਤੇਦਾਰ ਸਾਨੂੰ ਮਿਲ ਜਾਵੇ। ਅਤੇ ਇਹ ਆ ਜੀ, ਉੱਠੋ ਜਤਿੰਦਰ ਜੀ, ਉੱਠ ਕੇ ਰੋਟੀ ਖਾਓ, ਐਂ ਕਦੋਂ ਪੈ ਗਏ, ਉੱਠ ਗਏ। ਇਹ ਵੀਰ ਨੂੰ ਵੀ ਸਾਰੇ ਤਕਰੀਬਨ ਸਾਡੇ ਬੰਦੇ ਜਾਣਦੇ ਹੀ ਹੋਣਗੇ, ਜਿਹੜੇ ਪੁਰਾਣੀਆਂ ਪੋਸਟਾਂ ਦੇਖਦੇ ਰਹਿੰਦੇ ਆ ਸਾਡੀਆਂ। ਅਤੇ ਇਹ ਵੀਰ ਦੇ ਹੁਣ ਹੱਥ ਦੇਖੋ ਬਿਲਕੁਲ ਠੀਕ ਹੋ ਚੱਲੇ ਆ ਜੀ, ਅੱਗੇ ਨਾਲੋਂ ਜਿਹੜੇ ਜ਼ਖਮ ਸੀ ਬਹੁਤ ਵੱਡੇ ਵੱਡੇ। ਦੂਜਾ ਹੱਥ ਵੀ ਦਿਖਾਓ ਜੀ,
ਤੇ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੁਣ ਇਹਨਾਂ ਦੇ ਵਿੱਚ HP ਵੀ ਜਿੱਦਣ ਅਸੀਂ ਲੈ ਕੇ ਆਏ ਸੀ 4 ਗ੍ਰਾਮ ਹੀ ਸੀਗਾ, ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ 12-13 ਗ੍ਰਾਮ ਹੋ ਗਿਆ ਜੀ, ਤੇ ਅੱਗੇ ਨੂੰ ਬਹੁਤ ਠੀਕ ਆ। ਤੇ ਇਹਨਾਂ ਨੂੰ ਵੀ ਯਾਨੀ ਕਿ ਅਸੀਂ ਇਲਾਜ ਕਰਵਾ ਰਹੇ ਹਾਂ, ਜੋ ਵੀ ਹੈ ਇਹਨਾਂ ਦੇ ਟੈਸਟ ਵਗੈਰਾ ਕਰਾ ਰਹੇ ਹਾਂ। ਕੁਛ ਜਿਹੜੇ ਫਿਜੀਕਲ ਡਿਸੇਬਲ ਬੰਦੇ ਜੋ ਸਾਡੇ ਕਮਰਿਆਂ ਦੇ ਵਿੱਚ ਪਏ ਆ ਉੱਧਰ, ਉਹਨਾਂ ਨੂੰ ਅਸੀਂ ਹੁਣ ਵੀਡੀਓ 'ਚ ਦਿਖਾ ਨਹੀਂ ਸਕਦੇ ਲਾਈਵ ਦੇ ਵਿੱਚ ਚੱਕ ਕੇ ਉੱਥੋਂ। ਤੇ ਅਸੀਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਵੀਰਾਂ ਭੈਣਾਂ ਨੂੰ, ਜਿਹੜੇ ਵੀ ਅੱਜ ਦੇ ਟਾਈਮ ਦੇ ਵਿੱਚ ਮਨੁੱਖਤਾ ਦੇ ਹਮਦਰਦੀ ਆ, ਮਨੁੱਖਤਾ ਦੀ ਸੇਵਾ ਕਰਨ ਦੇ ਹਮਦਰਦੀ ਆ, ਜੋ ਅੱਜ ਇਹ ਧਾਨ ਹੋ ਰਿਹਾ ਮਨੁੱਖਤਾ ਦੇ ਨਾਲ ਐਡਾ ਵੱਡਾ, ਸੜਕਾਂ ਦੇ ਉੱਤੇ ਲਿਬਾਸ ਬੰਦੇ ਏਦਾਂ ਵਿਚਾਰੇ ਘੁੰਮ ਰਹੇ ਆ, ਕੀੜੇ ਪਏ ਹੋਏ ਬੁਰੇ ਹਾਲਾਂ ਦੇ ਵਿੱਚ, ਬਹੁਤ ਜ਼ਿਆਦਾ ਮਾੜੀ ਹਾਲਤ ਤਰਸਯੋਗ ਹਾਲਤ ਦੇ ਵਿੱਚ। ਅਸੀਂ ਇੱਕ ਟੀਮ ਆ ਸਾਡੀ 10-12 ਬੰਦਿਆਂ ਦੀ, ਅਸੀਂ ਵਰਕ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਵੀ ਇਹਨਾਂ ਨੂੰ ਸੁੱਖ ਦਾ ਸਾਹ ਦਿੱਤਾ ਜਾਵੇ, ਇਹਨਾਂ ਦਾ ਜੋ ਬਣਦਾ ਇਲਾਜ ਆ, ਜੋ ਸਮਾਜ ਦੇ ਵਿੱਚ ਇਹਨਾਂ ਦੀ ਬਣਦੀ ਜਗ੍ਹਾ ਵਾ, ਉਹ ਇਹਨਾਂ ਨੂੰ ਦਵਾਈ ਜਾਵੇ। ਅਸੀਂ ਆਪਦੇ ਵੱਲੋਂ ਚੰਦੇਹੀ ਦੇ ਨਾਲ ਪੂਰੀ ਨਾਲ ਸੇਵਾ ਕਰ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ। ਅਸੀਂ ਤੁਹਾਨੂੰ ਵੀ ਸੰਗਤਾਂ ਨੂੰ ਸਾਰਿਆਂ ਨੂੰ ਕਹਿੰਦੇ ਹਾਂ ਜੀ, ਬੇਨਤੀ ਕਰਦੇ ਹਾਂ ਸਹਿਯੋਗ ਦਿਓ ਜੀ ਇਸ ਚੀਜ਼ 'ਚ। ਸਾਡੀ ਤਾਂ ਇੱਕ ਟੀਮ 10-12 ਬੰਦਿਆਂ ਦੀ, ਜਿੰਨਾ ਕਰ ਸਕਦੀ ਅਸੀਂ ਕਰ ਰਹੇ ਹਾਂ। ਹੁਣ ਜਿਵੇਂ ਸਾਰੇ ਦੇਖੇ ਹੀ ਆ, ਮੈਂ ਪੋਸਟਾਂ ਵੀ ਪਾਈਆਂ ਸੀ, ਅਸੀਂ ਲੁਧਿਆਣੇ ਹਰਪਿੰਦਰ ਸਿੰਘ ਗਰੇਵਾਲਾ ਅੰਕਲ ਜੀ ਸਾਡੇ, ਉਹਨਾਂ ਨੇ ਸਾਨੂੰ ਆਪਣੀ ਜ਼ਮੀਨ ਦੇ ਵਿੱਚੋਂ 1 ਏਕੜ ਜ਼ਮੀਨ ਦਿੱਤੀ ਹੈ ਜੀ, ਬਿਲਡਿੰਗ ਬਣਾਉਣ ਵਾਸਤੇ, ਇਹਨਾਂ ਵਾਸਤੇ ਹੋਮਲੈਸ ਪੀਪਲ ਵਾਸਤੇ ਹੋਮ ਬਣਾਉਣ ਲਈ, ਜਿਵੇਂ ਬੇਸਹਾਰਾ ਲੋਕਾਂ ਲਈ ਇੱਕ ਅਸੀਂ ਪੁਨਰਵਾਸ ਦਾ ਇੰਤਜ਼ਾਮ ਕਰਨ ਲੱਗੇ ਹਾਂ। ਅਤੇ ਉਹਦੇ ਵਿੱਚ ਵੀ ਸਾਨੂੰ ਸਹਿਯੋਗ ਦੀ ਲੋੜ ਆ ਬਹੁਤ ਵੀਰਾਂ ਭੈਣਾਂ ਦੀ। ਅਸੀਂ ਕੋਈ ਅਕਾਊਂਟ ਨਹੀਂ ਬਣਾਏ ਹੋਏ, ਅਸੀਂ ਕੋਈ ਪੈਸਾ ਕੈਸ਼ ਨਹੀਂ ਲੈ ਰਹੇ, ਅਸੀਂ ਚਾਹੁੰਦੇ ਹਾਂ ਸਾਨੂੰ ਇੱਟਾਂ ਦੀ ਮਦਦ ਕੀਤੀ ਜਾਵੇ, ਸੀਮੈਂਟ ਦੀ, ਰੇਤੇ ਦੀ, ਜੋ ਵੀ ਮਦਦ ਕਰ ਸਕਦਾ ਬੰਦਾ, ਜਿਹੜਾ ਵੀਰ ਬੰਦਾ ਫਿਜੀਕਲੀ ਹੈਲਪ ਕਰ ਸਕਦਾ ਉਹ ਫਿਜੀਕਲੀ ਹੈਲਪ ਕਰੇ। ਯਾਨੀ ਕਿ ਸਾਨੂੰ ਜਿੱਦਾਂ ਦੀ ਵੀ ਬੰਦੇ ਦੇ ਕੋਲ ਆਪਦੀ ਉਹਦੀ ਬੰਦੇ ਦੀ ਜ਼ਮੀਰ ਅਤੇ ਜਾਂ ਬੰਦੇ ਦੀ ਸਿਹਤ ਜਾਂ ਉਹਦੀ ਜੇਬ ਇਜਾਜ਼ਤ ਦਿੰਦੀ ਆ, ਉੱਦਾਂ ਦੀ ਅਸੀਂ ਹੈਲਪ ਮੰਗਦੇ ਹਾਂ। ਅਤੇ ਸਾਡਾ ਅਸੀਂ ਹੱਥ ਜੋੜ ਕੇ ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਭੈਣਾਂ ਨੂੰ ਵੀ ਇਸ ਮਨੁੱਖਤਾ ਦੇ ਲਈ ਭਲੇ ਲਈ ਚੁੱਕਿਆ ਹੋਇਆ ਸਾਡਾ ਇੱਕ ਛੋਟਾ ਜਿਹਾ ਕਦਮ ਹੈ ਜਿਹੜਾ, ਉਹਦੇ ਵਿੱਚ ਸਾਡਾ ਸਾਥ ਦੇਵੋ। ਅਤੇ ਤਾਂ ਹੀ ਅਸੀਂ ਹੰਬਲਾ ਮਾਰ ਕੇ, ਕਿਉਂਕਿ ਅਸੀਂ ਬਹੁਤ ਬੰਦੇ ਇੱਦਾਂ ਦੇ ਜਿਹਨਾਂ ਨੂੰ ਅਸੀਂ ਲੈ ਕੇ ਆਉਣਾ ਚਾਹੁੰਦੇ ਹਾਂ, ਸਾਡੇ ਕੋਲ ਉਹਨਾਂ ਦੀਆਂ ਫੋਟੋ ਆਈਆਂ ਹੋਈਆਂ ਜਾਂ ਅਸੀਂ ਦੇਖ ਕੇ ਆ ਚੁੱਕੇ ਹਾਂ, ਪਰ ਸਾਡੇ ਕੋਲ ਜਗ੍ਹਾ ਘੱਟ ਹੋਣ ਕਰਕੇ ਹੁਣ ਅਸੀਂ ਢਾਬੇ ਦੇ ਉੱਪਰ ਇਹਨਾਂ ਨੂੰ ਰੱਖਿਆ ਹੋਇਆ। ਤੁਸੀਂ ਜਿਵੇਂ ਕਿ ਸਾਰੇ ਜਾਣਦੇ ਹੋ, ਇਹ ਢਾਬਾ ਸਾਡਾ ਲੀਜ਼ 'ਤੇ ਲਿਆ ਹੋਇਆ, ਇਹਨੂੰ ਅਸੀਂ ਕੁਛ ਨਹੀਂ, ਇਹਨੂੰ ਇੱਕ ਕੁਛ ਨਹੀਂ ਕਰ ਸਕਦੇ, ਇਹਨੂੰ ਬਦਲ ਨਹੀਂ ਸਕਦੇ। ਅਤੇ ਨਹੀਂ ਉੱਥੇ ਜਗ੍ਹਾ ਬਣਾ ਰਹੇ ਹਾਂ ਜੀ, ਥੋੜ੍ਹੀ ਬਹੁਤ ਜਿੰਨੀ ਕੁ ਬਣੀ ਹੋਈ ਆ ਉਹਨੂੰ ਠੀਕ ਕਰ ਰਹੇ ਹਾਂ। ਅਤੇ ਮੈਂ ਸਾਰੇ ਮਨੁੱਖਤਾ ਦੇ ਹਮਦਰਦੀਆਂ ਨੂੰ ਬੇਨਤੀ ਕਰਦਾ ਵੀ ਸਾਡਾ ਸਹਿਯੋਗ ਦਿਓ ਜੀ, ਸਾਡੀ ਟੀਮ ਦਾ ਸਹਿਯੋਗ ਦਿਓ, ਤਾਂ ਕਿ ਅਸੀਂ ਇਸ ਚੀਜ਼ ਨੂੰ ਹੋਰ ਵੀ ਵੱਡੇ ਲੈਵਲ 'ਤੇ ਲਿਜਾ ਸਕੀਏ। ਸਾਡਾ ਇੱਕ ਸੁਪਨਾ ਵਾ ਵੀ ਪੰਜਾਬ ਦੇ ਵਿੱਚ ਘੱਟੋ ਘੱਟ ਕੋਈ ਲਿਬਾਸ ਬੰਦਾ, ਬੇਸਹਾਰਾ ਬੰਦਾ ਨਾ ਹੋਵੇ, ਉਹਦੇ ਹਰ ਇੱਕ ਬੰਦੇ ਨੂੰ ਉਹਦਾ ਬਣਦਾ ਮਾਣ ਸਤਿਕਾਰ ਮਿਲਣਾ ਚਾਹੀਦਾ ਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।